ਇਲੈਕਟਰਾ ਸਾਡਾ ਸਿਮਰਵੀਰ ਹੈ ਜੀ, ਚੰਡੀਗੜ੍ਹ ਤੋਂ ਲੈ ਕੇ ਆਇਆ ਸੀਗਾ ਆਪਣੇ ਕੋਲ ਕੇਮਾਂ ਦੀ ਸੈਟਿੰਗ ਕਰਾਉਣ ਵਾਸਤੇ। ਟਿਕ ਟਿਕ ਦੀ ਇਹਦੀ ਕਾफ़ी ज़्यादा ਸਾਊਂਡ ਆ ਰਹੀ ਸੀਗੀ ਤੇ ਇੱਕ ਆਪਾਂ ਇਹ ਆਲ ਪੇਂਟ ਕਰਵਾਇਆ ਤੇ ਜਿੰਕ, ਰਬਿੰਗ, ਬਫਿੰਗ ਤੇ ਚੈਨ ਸੈੱਟ, ਕਲੱਚ ਪਲੇਟਾਂ। ਤੇ ਜਦੋਂ ਆਪਾਂ ਇਧਰ ਟਾਪਾ ਪੱਟ ਕੇ ਦੇਖਿਆ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਨਾ, ਕੇਮਾਂ ਇਹਦੀਆਂ ਕਾफ़ी ज़्यादा मतलब कि ਕਟੀਆਂ ਹੋਈਆਂ ਨੇ, ਜਿਹਦੇ ਕਰਕੇ ਇਹ ਟਿਕ ਟਿਕ ਕਰੀ ਜਾਂਦਾ ਸੀਗਾ। ਦੇਖ ਸਕਦੇ ਹੋ ਨਾ ਵੀਡੀਓ 'ਚ ਕਾफ़ी ज़्यादा ਕੱਟ ਗਈਆਂ ਨੇ ਕੇਮਾਂ, ਜਿਹਦੇ ਕਰਕੇ ਟਿਕ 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 ਦੀ ਆਵਾਜ਼ ਆਈ ਜਾਂਦੀ ਸੀਗੀ। ਸੈਟਿੰਗ ਕਰਕੇ ਦੇਖ ਲਈ ਹੈ ਪਰ ਚੱਲੀਆਂ ਨਹੀਂ ਹੈਗੀਆਂ ਕੇਮਾਂ ਇਹ। ਤੇ ਇਹ ਸਿਮਰਵੀਰ ਆਪਾਂ ਨਵੀਆਂ ਪਾਉਣੀਆਂ ਪੈਣੀਆਂ ਨੇ, ਚੈੱਕ ਕਰ ਸਕਦੇ ਹੋ ਨਾ, ਓਰੀਜਨਲ ਆ ਗਈਆਂ ਨੇ। ਖੋਲ ਕੇ ਤੁਹਾਨੂੰ ਚੈੱਕ ਕਰਵਾਉਂਦੇ ਆ। ਜਿਵੇਂ ਤੁਸੀਂ ਕਹਿੰਦੇ ਸੀਗੇ ਨਾ ਸਪੈਂਡਲ ਪਾਉਣੇ, ਸਪੈਂਡਲ ਪਾ ਦਿਓ, ਬਾਲ ਪਾਉਣੇ ਬਾਲ ਪਾ ਦਿਓ। ਆਪਾਂ ਵੀਰੇ ਦੇਖੋ ਨਾ ਸਪੈਂਡਲ ਪਾਏ ਨੇ, ਨਾ ਬਾਡੀ ਬਾਲ ਪਾਏ ਨੇ, ਨਾ मतलब ਸਪੈਂਡਲ ਪਾਏ ਨੇ, ਹਨਾ। मतलब ਆਪਾਂ ਉਹੀ ਚਲਾਤੇ ਆ। ਆਪਾਂ ਕੇਮਾਂ ਇਹਦੀਆਂ ਨਵੀਆਂ ਪਾ ਦੇਣੀਆਂ ਨੇ ਤੇ ਤੁਹਾਡੇ ਕੋਲ ਵਧੀਆ ਚੱਲੀ ਜਾਣਾ ਮੇਰਾ ਭਰਾ। ਲੋ ਚੈੱਕ ਕਰ ਸਕਦੇ ਹੋ ਨਾ, ਓਰੀਜਨਲ ਆ ਗਈਆਂ ਨੇ, ਕਿਉਂਕਿ ਹੁਣ ਸ਼ੇਰ ਦੇ ਨਿਸ਼ਾਨ ਵਾਲੀਆਂ ਨਹੀਂ ਆਉਂਦੀਆਂ, ਹੁਣ ਆਹੀ ਆਉਂਦੀਆਂ ਨੇ ਓਰੀਜਨਲ। ਠੀਕ ਹੈ ਜੀ। ਤੇ ਇੱਕ ਇਹਦਾ ਵਰਮ ਵਾਲਾ ਨਟ ਪਾਉਣਾ ਪੈਣਾ ਜੀ, ਇਹ ਵੀ ਖਰਾਬ ਸੀਗਾ ਵਰਮ ਵਾਲਾ ਨਟ, ਚੈੱਕ ਕਰ ਸਕਦੇ ਹੋ ਨਾ, ਰਬੜ ਨਹੀਂ ਸੀ ਇਹਦੀ। ਤੇ ਇੱਕ ਵਰਮ ਵਾਲਾ ਨਟ ਪਾ ਦੇਣਾ ਜੀ ਤੇ ਕੇਮਾਂ ਪਾ ਕੇ ਹੁਣ ਤੁਹਾਨੂੰ ਸਟਾਰਟ ਕਰਕੇ ਇਹਦੀ ਸਟਾਰਟਿੰਗ ਤੇ ਸਾਊਂਡ ਚੈੱਕ ਕਰਵਾਉਂਦੇ ਆ ਜੀ। ਲਓ ਜੀ ਫਾਈਨਲੀ ਟਾਈਮ ਬੰਨਤਾ ਜੀ, ਕਰੋ ਚੈੱਕ, ਕਰਾ ਦਿਓ ਨੇੜੇ ਹੋ ਕੇ ਚੈੱਕ। ਬੰਨਤਾ ਜੀ ਟਾਈਮ, ਕਰ ਸਕਦੇ ਹੋ ਚੈੱਕ। ਤੇ ਹੁਣ ਤੁਹਾਨੂੰ ਸਟਾਰਟ ਕਰਕੇ ਜੀ ਇਹਦੀ ਸਟਾਰਟਿੰਗ ਤੇ ਸਾਊਂਡ ਚੈੱਕ ਕਰਵਾਉਂਦੇ ਜੀ, ਕਰਿਓ ਚੈੱਕ। ਲਓ ਸਿਮਰਵੀਰ ਕਰਿਓ ਚੈੱਕ ਜੀ। ਓਕੇ, ਲਓ ਜੀ ਫਾਈਨਲ ਟੱਚ ਦੇ ਕੇ 1-2 ਦਿਨ ਤੱਕ ਵੀਰ ਉਹਨਾਂ ਨੂੰ ਕਰਦੇ ਆ ਜੀ ਡਿਲੀਵਰ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਥੈਂਕ ਯੂ ਵੈਰੀ ਮਚ।